ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਸਫਲ ਕਿਸਾਨ ਚੈਨਲ 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਇਸ ਵੀਡੀਓ ਵਿੱਚ ਜਾਣਦੇ ਹਾਂ ਕਿ ਕਣਕ ਨੂੰ ਦੂਜਾ ਪਾਣੀ ਕਦ ਲਾਇਆ ਜਾਵੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਕੋਈ ਵੀ ਨਵੀਂ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੇਖੋ ਜੀ, ਕਣਕ ਨੂੰ ਪਾਣੀ ਲਾਉਣ ਦਾ ਕੋਈ ਐਗਜ਼ੈਕਟ ਸਮਾਂ ਨਹੀਂ ਹੈ। ਅਗਰ ਕੋਈ ਬਰਸਾਤ ਨਹੀਂ ਹੁੰਦੀ ਤਾਂ ਤੁਸੀਂ ਦੂਜਾ ਪਾਣੀ ਪਹਿਲੇ ਪਾਣੀ ਤੋਂ 5 ਅਤੇ 6 ਹਫ਼ਤੇ ਦੇ ਵਿੱਚ ਵਿਚਾਲੇ ਲਾ ਸਕਦੇ ਹੋ। ਲੇਕਿਨ ਅਗਰ ਬਰਸਾਤਾਂ ਹੋ ਜਾਂਦੀਆਂ, ਕਾਫ਼ੀ ਮੀਂਹ ਹੋ ਜਾਂਦਾ ਹੈ, ਤਾਂ ਫਿਰ ਤੁਸੀਂ ਇਸ ਨੂੰ 10 ਕੁ ਦਿਨ ਅੱਗੇ ਵੀ ਖਿੱਚ ਸਕਦੇ ਹੋ। ਅਸਲ ਵਿੱਚ ਤੁਸੀਂ ਨੇ ਆਪਣੀ ਜ਼ਮੀਨ ਨੂੰ ਖੁਦ ਚੈੱਕ ਕਰਨਾ ਹੁੰਦਾ ਹੈ ਕਿ ਉਸ ਵਿੱਚ ਨਮੀ ਕਿੰਨੀ ਕੁ ਹੈ। ਅਗਰ ਉਹ ਖੁਸ਼ਕ ਹੋ ਗਈ ਹੈ ਤਾਂ ਤੁਸੀਂ ਉਸਨੂੰ ਪਾਣੀ ਲਗਾ ਸਕਦੇ ਹੋ। ਆਮ ਤੌਰ 'ਤੇ ਦੇਖਿਆ ਜਾਂਦਾ ਹੈ ਕਿ ਜਨਵਰੀ ਦੇ ਮਹੀਨੇ ਸ਼ੁਰੂ ਵਿੱਚ ਕਾਫ਼ੀ ਬਰਸਾਤਾਂ ਹੋ ਜਾਂਦੀਆਂ ਹਨ, ਜਿਸ ਕਾਰਨ ਤੁਸੀਂ ਕੋਈ ਪਾਣੀ ਲਾਉਣਾ ਜ਼ਰੂਰੀ ਨਹੀਂ ਸਮਝਣਾ ਅਤੇ ਕੁਛ ਦਿਨ ਵੇਟ ਕਰਕੇ ਜਦੋਂ ਜ਼ਮੀਨ ਵਿੱਚ ਖੁਸ਼ਕੀ ਆ ਜਾਵੇ ਤਾਂ ਤੁਸੀਂ ਪਾਣੀ ਲਗਾ ਸਕਦੇ ਹੋ। ਦੂਜੇ ਪਾਣੀ ਲਾਉਣ ਤੋਂ ਬਾਅਦ ਅਗਰ ਕਣਕ ਪੀਲੀ ਹੋ ਜਾਵੇ ਤਾਂ ਕੀ ਕਰਨਾ, ਉਹ ਵੀ ਆਪਾਂ ਇਸ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਦੇਖੋ ਜੀ, ਇਹ ਸਮਾਂ ਅਜਿਹਾ ਹੁੰਦਾ ਹੈ ਕਿ ਇਸ ਸਮੇਂ ਨਾ ਹੀ ਆਪਾਂ ਯੂਰੀਏ ਦਾ ਕੀਟਾ ਦੇ ਸਕਦੇ ਹਾਂ, ਕਿਉਂਕਿ ਕਣਕ ਵੱਡੀ ਹੋ ਜਾਂਦੀ ਹੈ ਅਤੇ ਉਸ ਵਿੱਚ ਯੂਰੀਆ ਛਿੱਟਾ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ। ਤਾਂ ਕਰਨਾ ਕੀ ਹੈ, ਤੁਸੀਂ 1 ਕਿਲੋ ਮੈਂਗਨੀਜ਼ ਸਲਫੇਟ, 1 ਕਿਲੋ ਜ਼ਿੰਕ ਸਲਫੇਟ 21% ਵਾਲਾ, ਅਗਰ 33% ਵਾਲਾ ਹੈ ਤਾਂ ਉਸਦੀ ਮਾਤਰਾ 700 ਗ੍ਰਾਮ ਰੱਖਣੀ ਹੈ, ਪਲੱਸ 1 ਕਿਲੋ ਯੂਰੀਆ। ਇਹਨਾਂ ਤਿੰਨਾਂ ਦਾ ਅਲੱਗ ਅਲੱਗ ਘੋਲ ਬਣਾ ਕੇ ਇਕੱਠੇ ਸਪਰੇਅ ਕਰ ਸਕਦੇ ਹੋ, ਜਿਸ ਦਾ ਰਿਜ਼ਲਟ ਬਹੁਤ ਹੀ ਵਧੀਆ ਆਵੇਗਾ। ਇੱਕ ਗੱਲ ਹੋਰ ਕਿਸਾਨ ਵੀਰੋ, ਜਦੋਂ ਵੀ ਤੁਸੀਂ ਜ਼ਿੰਕ ਸਲਫੇਟ ਦਾ ਸਪਰੇਅ ਕਰਨਾ, ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਤਾਂ ਪਾਣੀ ਹਮੇਸ਼ਾ ਕਲੀ ਵਾਲਾ ਲੈਣਾ। 1 ਦਿਨ ਪਹਿਲਾਂ ਤੁਸੀਂ 1/2 ਕਿਲੋ ਕਲੀ ਪਾਣੀ ਵਿੱਚ ਭਿਓ ਕੇ ਰੱਖ ਦੇਣੀ ਹੈ ਅਤੇ ਅਗਲੇ ਦਿਨ 12 ਘੰਟਿਆਂ ਬਾਅਦ ਫਿਲਟਰ ਕਰਕੇ ਪਾਣੀ ਯੂਜ਼ ਕਰਨਾ ਹੈ, ਅਤੇ ਜੋ ਪਾਣੀ ਯੂਜ਼ ਕਰਨਾ ਹੈ ਉਹ 125 ਲੀਟਰ ਤੋਂ ਵੱਧ ਕੇ ਯੂਜ਼ ਕਰਨਾ ਹੈ। ਜਿੰਨਾ ਪਾਣੀ ਵੱਧ ਜਾਵੇ ਤਾਂ ਉਹ ਓਨਾ ਵਧੀਆ ਹੈ, ਪਰ 125 ਲੀਟਰ ਤੋਂ ਘੱਟ ਪਾਣੀ ਨਹੀਂ ਯੂਜ਼ ਕਰਨਾ। ਠੀਕ ਹੈ ਕਿਸਾਨ ਵੀਰੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਅਗਰ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਵੀਡੀਓ ਪੁਆਇੰਟ ਟੂ ਪੁਆਇੰਟ ਰੱਖੀ ਜਾਵੇ, ਐਵੇਂ ਵੀਡੀਓ ਨੂੰ ਜ਼ਿਆਦਾ ਖਿੱਚ ਕੇ ਕੋਈ ਫਾਇਦਾ ਨਹੀਂ। ਠੀਕ ਹੈ ਕਿਸਾਨ ਵੀਰੋ, ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।